आसा महला पंजवा गाव लेह तू गाव नहारे जी पिंड के प्राण आधारे। ये गाउण वाले पुरशा तू गाउणे योग प्रभु दे गुणा नूं गा लै जीव दे जिहड़े पिंड शरीर दे विच ना जो प्राण ने उन्हां प्राणा दा उह आधारे है आसरा वाहिगुरु ही है। ये प्राण उहदे आसरे चलदे ने जाके सेवा सर्ब सुख पाव है अवर काहू पह बाहुड़ ना जाव है। जिस दी सेवा करके तू सारे सुखां नूं प्राप्त करेंगा तेन दस दी सुख लभदा फिरदा बाहुड़ फिर मुड़ के होर किसी पास अपनी मुराद पूरी करने वास्ते नहीं जावेगा। सदा आनंद आनंदी साहिब गुण निधान नित नित जापी है। वह आनंदी साहिब वाहेगुरु सदा ही आनंद स्वरूप है अते शुभ गुणा का खजाना है। उसनू रोज रोज जपना करिए साहिब सदा ही आनंद करके आनंदी है। बलिहारे ते संत प्यारे जिस प्रसाद प्रभ मन वासी है रहाओ। उस प्यारे संत तो मैं बलिहार बलिहार जावा जिन्हां महापुरखां की कृपा नाल मन विच प्रभु वसदा है। वसाउण नूं देर नहीं लाउंदे बंदे का मन शुद्ध होना चाहिए। विश्राम दे के कहिंदे ने जा का दान निकूटै नाही भली भांत सब सहज समाही। जिस परमेश्वर का दिता हुआ दान कदे निकुटै तो भाव मुकदा नहीं है। सो जिहड़ा वाहिगुरु जी नूं दे दिंदा उहनूं कदे मुकदा नहीं दान। सो नामदान करके ही सारे महात्मा भली प्रकार सहज पद विच समा जांदे ने। मानो की टेक बिरथी सब जान देवर को एक है भगवान जिसका दिया रहे अगाए बोहर ना तृष्णा लागाए। महाराज तो इन्ना दिंदे ने मुकदा ही नहीं बंदा जे दिंदा मुक जांदा। कहिंदे भली प्रकार वह परमात्मा सहजे सारिआं दे विच समा रहा है। भाई जाके बख्श ना मिटै कोई मन वासाई है साचा सोई। जिहदी दित्ती हुई बख्शिश नूं कोई हटा ही नहीं सकदा। जदों किसे ते कृपा कर दिंदा है लोकी लख जतन कर लैण के इहदी असीं महिमा घटा दईए जां इहदे विचों प्रकाश हटा दईए। उस सच्चे नूं मन विच वसाउणा चाहीदा। सगल समगरी गृह जाकै पूरन प्रभ के सेवक दुख ना चूरन। जिस परमेश्वर दे घर विच सब समगरियां पूर्ण ने उस वाहिगुरु दे जो सेवक ने वो कदे दुखां विच झूरदे नहीं हन। ओट गहे निरभउ पद पाई है सास सास सो गुण निद गाई है। जिहदी ओट ग्रहण करन नाल निरभउ पद नूं प्राप्त हुंदा जीव वो गुण निद परमात्मा नूं अंदर सवास जांदिआं अंदर नूं वाहे बाहर नूं सवास आउंदिआं गाउणा करिए गुरु वाहिगुरु। बाहर नूं वाहे कह लो भावें अंदर नूं गुरु कह लो। सो इस प्रकार जिन्हें भी जिहड़ा नाम जपना है सास ग्रास जपो। दूर न होई कतहु जाइए नदर करे ता हर हर पाई है। कतहु जाइए कहिंदे भावे किते भी चले जाओ दूर ना होई। ये ना समझिया करो मैं हुण इत्थे आ गया इत्थे वाहिगुरु नहीं हैगे। भावे परलोक चले जाओ भावे पताल चले जाओ किते भी चले जाओ वाहिगुरु सातों कदे दूर नहीं। क्योंकि इस तो समुद्र दीआं मच्छियां जिवें हुंदीआं समुद्र विच भावे वह हजारां मील भी चलिया जाण समुद्र किहड़ा पासे हो जांदा उहनां तों। आपां वाहिगुरु प्रकाश रूप दे विच हां प्रकाश ही साडे अंदर है। इस करके वाहिगुरु सदा ही हाजर नाजर हरेक थां दे उत्ते। गुरु साहिब जी की कृपा दृष्टि करन महाराज आप कृपा करन तां वाहिगुरु की प्राप्ति हुंदी। नदर करे तां हर हर पाई है। अरदास करे पूरे गुर पास नानक मंगै हर धन रास। मैं तां पूरियां गुरां पास बेनती करदा कि श्रद्धा रूपी पूंजी करके हरी नाम धन मंगना आप जी पासों। मेरी तो यही अरदास है जी। आसा महला पंजवा प्रथमे मिटिया तन का दुख मन सगल का हो आसूख। गुरां नाल मिलन दा जो महात्मा कथन करदे ने कि गुर पूरा पायो मेरे भाई। ए भाई जद मैं पूरे गुरु की प्राप्ति की तो मैनू की मिलिया। पंजवें पातशाह आसा राग च फरमाउंदे ने सब तो पहले मेरे शरीर का दुख मिट गया। देह अध्यास तो मैं छुट गया। देह दे आस निवृत्त होने नाल मन नूं सब प्रकार का सुख प्राप्त हो गया। मैनू कर कृपा गुर दीनो नाओ बाले बाल ते सतगुरु कौ जाओ। जिस सतगुरां ने कृपा दृष्टि करके मैनू नामदान बख्शिश किया उन्हां सतगुरां तों मैं कुर्बान जावा बलिहार जावा। गुर पूरा पायो मेरे भाई रोग सोग सब दुख बिनासे सतगुर की सरणाई रहाओ।
ਇਹ ਮੇਰੇ ਭਾਈ ਮੈਂ ਪੂਰਿਆਂ ਗੁਰਾਂ ਨੂੰ ਪ੍ਰਾਪਤ ਕਰ ਲਿਆ ਸਤਿਗੁਰਾਂ ਦੇ ਚਰਨਾਂ ਦੀ ਸ਼ਰਨ ਗ੍ਰਹਿਣ ਕਰਨ ਕਰਕੇ ਰੋਗ ਸੋਗ ਸਾਰੇ ਦੁੱਖ ਜਿਹੜੇ ਸੀ ਉਹ ਨਿਵਿਰਤ ਹੋ ਗਏ ਮੇਰੇ ਵਿਸ਼ਰਾਮ ਦੇ ਕੇ ਫਰਮਾਉਂਦੇ ਨੇ ਤੇ ਉਹ ਜਿਹੜੇ ਕਥਾ ਸੁਣਦੇ ਆ ਇੰਟਰਨੈਟ ਤੇ ਘਰਾਂ ਵਿੱਚ ਹੋਰ ਥਾਵਾਂ ਰੇਡੀਓ ਤੇ ਇਹ ਸ਼ਬਦ ਜਿਹੜੇ ਬੇਨਤੀ ਕਰਦੇ ਨੇ ਵੀ ਲਿਖ ਲਓ ਤੇ ਕੰਠ ਕਰ ਲਿਆ ਕਰੋ ਕਿਉਂਕਿ ਫਿਰ ਪੜ੍ਹਨੇ ਚੰਗੇ ਨਿਤਨੇਮ ਤੋਂ ਬਾਅਦ ਪੰਜ ਵਾਰੀ ਦਸ ਵਾਰੀ ਸੌ ਵਾਰੀ ਜਿੰਨਾ ਜੀ ਕਰੇ ਪੜ੍ਹ ਲਓ ਇਹ ਸ਼ਬਦ ਆਸਾ ਮਹੱਲਾ ਪੰਜਵਾਂ 395 ਅੰਗ ਤੇ ਸੌਵਾਂ ਸ਼ਬਦ ਹੈ ਇਹ ਕੰਠ ਕਰਕੇ ਨਿਤਨੇਮ ਤੋਂ ਬਾਅਦ ਜਾਂ ਤੁਰੇ ਫਿਰਦੇ ਪੜ੍ਹੀ ਜਾਓ ਇਹਦੇ ਵਿੱਚ ਬਹੁਤ ਬਖਸ਼ਿਸ਼ ਮਹਾਰਾਜ ਨੇ ਭਰੀ ਹੋਈ ਹੈ ਵਿਸ਼ਰਾਮ ਦੇ ਕੇ ਫਰਮਾਉਂਦੇ ਨੇ ਗੁਰ ਕੇ ਚਰਨ ਹਿਰਦੇ ਵਸਾਏ ਮਨ ਚਿੰਤਤ ਸਗਲੇ ਫਲ ਪਾਏ ਜਦੋਂ ਤੋਂ ਗੁਰਾਂ ਦੇ ਚਰਨ ਵਾਹਿਗੁਰੂ ਮੰਤਰ ਮੈਂ ਆਪਣੇ ਹਿਰਦੇ ਚ ਵਸਾਏ ਆ ਉਦੋਂ ਤੋਂ ਮਨ ਦੀ ਇੱਛਾ ਅਨੁਸਾਰ ਮੈਂ ਸਾਰੇ ਹੀ ਫਲ ਪ੍ਰਾਪਤ ਕਰ ਲਏ ਅਗਨ ਬੁਝੇ ਸਭ ਹੋਈ ਸ਼ਾਂਤ ਕਰ ਕਿਰਪਾ ਗੁਰ ਕੀ ਨੀਂਦਾਤ ਗੁਰਾਂ ਨੇ ਕਿਰਪਾ ਕਰਕੇ ਇਹ ਜੀ ਦਾਤ ਦੇਣਾ ਕੀਤੀ ਆ ਨਾਮ ਦੀ ਜਿਸ ਕਰਕੇ ਤ੍ਰਿਸ਼ਨਾ ਰੂਪੀ ਅੱਗ ਬੁਝ ਗਈ ਤੇ ਹਰ ਸਭ ਪ੍ਰਕਾਰ ਨਾਲ ਹੁਣ ਸ਼ਾਂਤ ਹੈ ਮਨ ਵੀ ਤਨ ਵੀ ਆਸਾ ਪਾਸਾ ਵੀ ਟਿਕਾਓ ਬਣ ਗਿਆ ਘਰ ਦੇ ਵਿੱਚ ਵੀ ਕਿਰਪਾ ਹੋ ਗਈ ਮਹਾਰਾਜ ਦੀ ਨਿਥਾਵੇਂ ਕਹੋ ਗੁਰ ਦੀ ਨੋ ਥਾਨ ਨਿਮਾਨੇ ਕਹੋ ਗੁਰ ਕੀ ਨੋ ਮਾਨ ਜਿਨ੍ਹਾਂ ਦਾ ਕੋਈ ਥਾਂ ਹੀ ਨਹੀਂ ਸੀ ਉਹਨਾਂ ਨੂੰ ਥਾਵਿਆਂ ਨੂੰ ਗੁਰਾਂ ਨੇ ਪ੍ਰਤੱਖ ਥਾਂ ਦੇਤਾ ਘਰ ਦੇ ਤੇ ਸਰੂਪ ਰੂਪੀ ਥਾਂ ਦੇਤਾ ਸੱਚਖੰਡ ਥਾਂ ਦੇਤਾ ਸੰਗਤ ਵਿੱਚ ਥਾਂ ਦੇਤਾ ਸਮਾਜ ਵਿੱਚ ਵੀ ਥਾਂ ਦਿੰਦੇ ਨੇ ਉਹਨਾਂ ਨੂੰ ਕੋਈ ਮਾਣ ਮਰਾਤਬਾ ਦੇ ਦਿੰਦੇ ਜਿਨ੍ਹਾਂ ਨੂੰ ਕੋਈ ਮਾਣ ਨਹੀਂ ਸੀ ਦਿੰਦਾ ਉਹਨਾਂ ਨਿਮਾਣਿਆਂ ਨੂੰ ਗੁਰਾਂ ਨੇ ਮਾਣ ਬਖਸ਼ਿਸ਼ ਕਰ ਦਿੱਤਾ ਬੰਧਨ ਕਾਟ ਸੇਵਕ ਕਰ ਰਾਖੇ ਅੰਮ੍ਰਿਤ ਬਾਣੀ ਰਸ ਨਾ ਚਾਖੇ ਜਿਨ੍ਹਾਂ ਪਰ ਗੁਰਾਂ ਨੇ ਕਿਰਪਾ ਕੀਤੀ ਆ ਉਹਨਾਂ ਦੇ ਸ਼ੁਭ ਅਸ਼ੁਭ ਕਰਮਾਂ ਰੂਪ ਸਾਰੇ ਬੰਧਨ ਕੱਟ ਕੇ ਆਪਣੇ ਦਾਸ ਕਰਕੇ ਰੱਖਿਆ ਉਹੀ ਦਾਸ ਗੁਰਾਂ ਪਾਸ ਰਹਿ ਕੇ ਅੰਮ੍ਰਿਤ ਰੂਪ ਜੋ ਬਾਣੀ ਹੈ ਉਹਦੇ ਸਵਾਦ ਨੂੰ ਰਸਨਾ ਨਾਲ ਚੱਖਦੇ ਨੇ ਵੱਡਾ ਭਾਗ ਪੂਜ ਗੁਰ ਚਰਨਾ ਸਗਲ ਤਿਆਗ ਪਾਈ ਪ੍ਰਭ ਸਰਨਾ ਉਹ ਸੇਵਕ ਵੱਡਿਆਂ ਭਾਗਾਂ ਕਰਕੇ ਗੁਰਾਂ ਦੇ ਚਰਨਾਂ ਨੂੰ ਪੂਜਦੇ ਨੇ ਔਰ ਸਾਰਿਆਂ ਨੂੰ ਤਿਆਗ ਛੱਡ ਕੇ ਉਹਨਾਂ ਸੇਵਕਾਂ ਨੇ ਜੋ ਪ੍ਰਭੂ ਸਮਰੱਥ ਵਾਹਿਗੁਰੂ ਦੀ ਸ਼ਰਨ ਗ੍ਰਹਿਣ ਕਰਨੀ ਪ੍ਰਾਪਤ ਕੀਤੀ ਹੈ ਗੁਰ ਨਾਨਕ ਜਾ ਕਉ ਪਇਆ ਦਇਆਲਾ ਸੋ ਜਨ ਹੋਵਾ ਸਦਾ ਨਿਹਾਲਾ ਮਹਾਰਾਜ ਕਥਨ ਕਰਦੇ ਨੇ ਜਿਸ ਸਿੱਖ ਉੱਤੇ ਆਪਣਾ ਗੁਰੂ ਗੁਰੂ ਨਾਨਕ ਦੇਵ ਜੀ ਗੁਰੂ ਅੰਗਦ ਦੇਵ ਜੀ ਗੁਰੂ ਗ੍ਰੰਥ ਸਾਹਿਬ ਦਿਆਲ ਹੋਏ ਨੇ ਉਹ ਪੁਰਸ਼ ਹਮੇਸ਼ਾ ਹੀ ਨਿਹਾਲਾ ਹੋ ਗਿਆ ਹਾਲਾ ਨਾਮ ਦੁੱਖਾਂ ਦਾ ਤੇ ਨੇ ਨਾਮ ਰਹਿਤ ਦਾ ਦੁੱਖਾਂ ਤੋਂ ਰਹਿਤ ਉਹ ਜੀਵ ਹੋ ਗਿਆ ਉਹਦੇ ਤੇ ਕਿਰਪਾ ਕਰਤੀ 396 ਅੰਗ ਤੇ ਫਰਮਾਉਂਦੇ ਨੇ ਆਸਾ ਮਹੱਲਾ ਪੰਜਵਾ ਪੰਜਵੇਂ ਪਾਤਸ਼ਾਹ ਆਸਾ ਰਾਗ ਦੇ ਫਰਮਾਉਂਦੇ ਨੇ ਸਤਿਗੁਰ ਸਾਚੈ ਦੀ ਆ ਭੇਜ ਚਿਰ ਜੀਵਨ ਉਪਜਿਆ ਸੰਜੋਗ ਇਹ ਸ਼ਬਦ ਦੀ ਬਹੁਤ ਮਹਾਨਤਾ ਸੋ ਜਿਨ੍ਹਾਂ ਦੇ ਉੱਤੇ ਜਦੋਂ ਪੁੱਤਰ ਦੀ ਦਾਤ ਲੈਣੀ ਸੀ ਉਸ ਵਕਤ ਮਹਾਰਾਜ ਸੱਚੇ ਪਾਤਸ਼ਾਹ ਨੇ ਸ਼ਬਦ ਉਚਾਰਨ ਕੀਤਾ ਸੀ ਜਦੋਂ ਕਰਮੋਂ ਨੇ ਪਿਰਥੀ ਚੰਦ ਨੂੰ ਕਿਹਾ ਜੇ ਤੁਸੀਂ ਵੀ ਆਪਣੇ ਪਿਤਾ ਦੀ ਆਗਿਆ ਦਾ ਪਾਲਣ ਕਰਦੇ ਤਾਂ ਸਾਡੇ ਘਰ ਵੀ ਬੇਅੰਤ ਪਦਾਰਥ ਆਉਂਦੇ ਹੁਣ ਦੇਖੋ ਸਾਡੇ ਸ਼ਰੀਕ ਕਿਵੇਂ ਹਰ ਤਰ੍ਹਾਂ ਦਾ ਵੱਧਦੇ ਜਾ ਰਹੇ ਨੇ ਸੋ ਉਹਨੇ ਕਿਹਾ ਕੋਈ ਗੱਲ ਨਹੀਂ ਗੁਰਤਾ ਗੱਦੀ ਸਮੇਤ ਸਭ ਕੁਝ ਆਪਣਾ ਹੀ ਹੈ ਇਹਨਾਂ ਦੇ ਘਰ ਤਾਂ ਕੋਈ ਸਾਹਿਬਜ਼ਾਦਾ ਹੋਣਾ ਹੀ ਨਹੀਂ ਜਦੋਂ ਇਸ ਗੱਲ ਦਾ ਦਾਸੀ ਰਾਹੀਂ ਮਾਤਾ ਗੰਗਾ ਜੀ ਨੂੰ ਪਤਾ ਲੱਗਿਆ ਉਹਨਾਂ ਨੇ ਪੰਚਮ ਪਾਤਸ਼ਾਹ ਜੀ ਕੋਲ ਬੇਨਤੀ ਕੀਤੀ ਗਰੀਬ ਨਿਵਾਜ ਸ਼ਰੀਕ ਬੋਲੀਆਂ ਮਾਰਦੇ ਆਪ ਕਿਰਪਾ ਕਰਕੇ ਗੁਰਤਾ ਗੱਦੀ ਦਾ ਮਾਲਕ ਬਖਸ਼ਿਸ਼ ਕਰੋ ਸਤਿਗੁਰਾਂ ਨੇ ਬਚਨ ਕੀਤਾ ਚਿੰਤਾ ਨਾ ਕਰੋ ਭੰਡਾਰਿਆਂ ਦਾ ਮਾਲਕ ਤਾਂ ਸੋ ਅਸੀਂ ਹੋਈ ਹਾਂ ਪਰ ਇਹ ਮੇਰੇ ਪਾਸ ਗੁਰਸਿੱਖਾਂ ਦੀ ਅਮਾਨਤ ਹੈ ਇਹਦੀ ਕੁੰਜੀ ਸੰਤਾਂ ਕੋਲ ਹੈ ਸਾਹਿਬਾਂ ਦਾ ਸ੍ਰੀ ਮੁੱਖ ਵਾਕ ਹੈ ਅਨਹਦ ਬਾਣੀ ਪੂੰਜੀ ਸੰਤਨ ਹੱਥ ਰਾਖੀ ਕੁੰਜੀ ਅੰਤਰੀਵ ਗੱਲ ਇਹ ਸੀ ਕਿ ਪਿਰਥੀ ਨੇ ਕਿਹਾ ਸੀ ਕਿ ਇਹਨਾਂ ਦੀ ਔਲਾਦ ਨਹੀਂ ਹੋਵੇਗੀ ਸੋ ਮਹਾਰਾਜ ਨੇ ਇਹ ਗੱਲ ਵਿਚਾਰੀ ਵੀ ਜੇ ਪਿਰਥੀ ਇਹਦਾ ਬਚਨ ਪੂਰਾ ਹੋਇਆ ਨਾ ਹੋਇਆ ਲੋਕਾਂ ਨੇ ਕਹਿਣਾ ਵੀ ਚੌਥੇ ਪਾਤਸ਼ਾਹ ਦੀ ਔਲਾਦ ਵਿੱਚ ਸ਼ਕਤੀ ਨਹੀਂ ਗੱਲ ਚੌਥੇ ਪਾਤਸ਼ਾਹ ਤੇ ਜਾਂਦੀ ਜਾਣ ਕੇ ਮਹਾਰਾਜ ਨੇ ਕਿਹਾ ਚਲੋ ਠੀਕ ਆ ਅਸੀਂ ਭਾਣੇ ਚ ਬੈਠੇ ਜਦੋਂ ਅਕਾਲ ਪੁਰਖ ਜੀ ਦਾ ਹੁਕਮ ਹੋਇਆ ਕਿ ਛੇਵਾਂ ਸਰੂਪ ਤਾਂ ਇੱਥੇ ਹੀ ਆਉਣਾ ਤਾਂ ਮਹਾਰਾਜ ਨੇ ਉਹ ਸਾਰਾ ਪਲਟਾ ਕੇ ਦੇਣਾ ਲੈਣਾ ਸਭ ਆਪ ਹੀ ਕਰਦੇ ਨੇ ਬਾਬਾ ਬੁੱਢਾ ਜੀ ਦੇ ਰਾਹੀਂ ਇਹ ਕੌਤਕ ਵਰਤਾਤਾ ਫਿਰ ਬ੍ਰਹਮ ਗਿਆਨੀ ਦਾ ਕਿਹਾ ਹੋਇਆ ਕੋਈ ਮੋੜ ਨਹੀਂ ਸਕਦਾ ਇਹ ਪਿਰਥੀ ਦੇ ਬਚਨ ਨੂੰ ਕੱਟਣ ਵਾਸਤੇ ਮਹਾਰਾਜ ਨੇ ਇਹ ਜਿਹਾ ਇੱਕ ਕੌਤਕ ਵਰਤਾਇਆ ਗੁਰੂ ਨਾਨਕ ਦੇ ਦੀਦਾਰ ਕਰਨ ਵਾਲੇ ਪੂਰਨ ਸੰਤ ਬਾਬਾ ਬੁੱਢਾ ਜੀ ਦੀ ਸੇਵਾ ਕਰੋ ਉਹਨਾਂ ਦੀ ਪ੍ਰਸੰਨਤਾ ਨਾਲ ਸਾਹਿਬਜ਼ਾਦੇ ਦਾ ਵਰ ਮਿਲੇਗਾ ਸੋ ਮਾਤਾ ਜੀ ਰਾਤ ਗੱਡੀਆਂ ਤੇ ਪਾਲਕੀਆਂ ਸਮੇਤ ਦਾਸ ਦਾਸੀਆਂ ਲੈ ਕੇ ਮਿਠਾਈਆਂ ਦੇ ਟੋਕਰੇ ਰੱਖ ਰਾਜਸੀ ਠਾਠਵਾੜ ਨਾਲ
ਬਾਬਾ ਬੁੱਢਾ ਜੀ ਦੀ ਬੀੜ ਚ ਪਹੁੰਚੇ ਖੜਕੇ ਨਾਲ ਜੰਗਲ ਦੇ ਜਾਨਵਰਾਂ ਨੂੰ ਡਰਦਿਆਂ ਦੇਖ ਕੇ ਬਾਬਾ ਜੀ ਨੇ ਬਚਨ ਕੀਤਾ ਰਾਮਦਾਸਪੁਰ ਭਾਜਰ ਕਿਨ ਪਾਈ 1851 ਬਿਕਰਮੀ ਸੰਮਤ ਨੂੰ ਸਰਾਪ ਲੈ ਕੇ ਵਾਪਸ ਮੁੜੇ ਸੋ ਸਰਾਪ ਨਹੀਂ ਹੁੰਦਾ ਸੁੱਤੇ ਬਚਨ ਨੂੰ ਸਰਾਪ ਲਿਖ ਦਿੰਦੇ ਨੇ ਸੁਭਾਵਕ ਹੀ ਬ੍ਰਹਮ ਗਿਆਨੀ ਦਾ ਬਚਨ ਹੁੰਦਾ ਉਹ ਸਰਾਪ ਨਹੀਂ ਹੁੰਦਾ ਲਿਖਣ ਵਾਲੇ ਐਸਾ ਲਿਖ ਦਿੰਦੇ ਨੇ ਦੂਜੀ ਵਾਰ ਪੰਚਮ ਪਾਤਸ਼ਾਹ ਜੀ ਦੀ ਆਗਿਆ ਨਾਲ ਤੀਸਰੇ ਦਿਨ 21 ਨੂੰ ਮੁੜ ਸਾਰੀ ਸੇਵਾ ਆਪਣੇ ਹੱਥੀਂ ਕਰਕੇ ਚੱਕੀ ਪੀਹ ਕੇ ਪੰਜਾਂ ਸਿੱਖਾਂ ਲਈ ਮਿੱਸੇ ਪ੍ਰਸ਼ਾਦੇ ਆਪ ਤਿਆਰ ਕੀਤੇ ਦਹੀਂ ਮੱਖਣ ਲੱਸੀ ਤੇ ਗੰਢੇ ਲੈ ਕੇ ਸੀਸ ਤੇ ਰੱਖ ਕੇ ਨੰਗੇ ਚਰਨੀ ਮਾਤਾ ਜੀ ਗਏ ਇਧਰੋਂ ਹਲ ਵਾਹੁੰਦੇ ਬਾਬਾ ਬੁੱਢਾ ਜੀ ਨੂੰ ਭੁੱਖ ਤੇ ਪਿਆਸ ਲੱਗੀ ਹੋਈ ਸੀ ਅੱਗੋਂ ਹੋ ਕੇ ਮਾਤਾ ਜੀ ਨੂੰ ਬੜੇ ਸਤਿਕਾਰ ਨਾਲ ਮੱਥਾ ਟੇਕਿਆ ਤੇ ਸਿਰ ਤੋਂ ਭਾਰ ਲਾਇਆ ਜਿਉਂ ਜਿਉਂ ਛੱਕਦੇ ਹਨ ਇੱਕ ਇੱਕ ਗ੍ਰਾਹੀ ਨਾਲ ਇੱਕ ਇੱਕ ਵਰ ਦੇ ਜਾਂਦੇ ਨੇ ਦੂਰੋਂ ਕਹਿਣ ਲੱਗ ਪਏ ਸੀ ਬੜੀ ਭੁੱਖ ਲੱਗੀ ਆ ਲੱਗਦਾ ਸਾਡੀ ਮਾਤਾ ਨੂੰ ਫਿਕਰ ਹੋ ਗਿਆ ਪੁੱਤ ਭੁੱਖਾ ਉਹ ਲੈ ਕੇ ਆਈ ਆਪ ਟੋਕਰਾ ਥੱਲੇ ਲਹਾ ਲਿਆ ਇਉਂ ਬੇਅੰਤ ਵਰ ਲੈ ਕੇ ਮਾਤਾ ਜੀ ਵਾਪਸ ਆਏ ਸੀ ਪਿਆਜ ਭੰਨਿਆ ਗੰਢੇਲ ਬਾਹਰ ਦੂਰ ਡਿੱਗੀ ਐ ਦੁਸ਼ਟਾਂ ਦੇ ਸਿਰ ਕਹਿੰਦੇ ਉਹਨਾਂ ਨੇ ਲਾਹ ਲਾ ਕੇ ਸਿੱਟਣੇ ਉਦੋਂ ਫਿਰ ਹਨੇਰੀ ਚੱਲੀ ਤੇ ਅਸਮਾਨ ਆਕਾਸ਼ ਵਿਚ ਬੱਦਲ ਆਏ ਬਿਜਲੀ ਲਿਸ਼ਕੀ ਕਹਿੰਦੇ ਐਂ ਤਲਵਾਰ ਚੱਲੂ ਮਾਤਾ ਉਹਨਾਂ ਦੀ ਦੇਖੀ ਤਾਂ ਸਹੀ ਤੂੰ ਏਦਾਂ ਦੁਸ਼ਮਣਾਂ ਨੇ ਭੱਜਣਾ ਜਿਵੇਂ ਬੱਦਲ ਉੱਡਦੇ ਜਾਂਦੇ ਹਵਾ ਦੇ ਨਾਲ ਸਤਿਗੁਰਾਂ ਨੇ ਬਾਬਾ ਜੀ ਦਾ ਪਹਿਲਾ ਬਚਨ ਪੂਰਾ ਕਰਨ ਵਾਸਤੇ ਆਪਣੀ ਰਹਿਸ਼ ਗੁਰੂ ਕੀ ਵਡਾਲੀ ਜਾ ਕੀਤੀ ਇੱਥੇ ਹੀ 1652 ਸੰਮਤ ਹਾੜ ਵਧੀ ਏਕਮ ਨੂੰ 6ਵੇਂ ਪਾਤਸ਼ਾਹ ਦਾ ਅਵਤਾਰ ਹੋਇਆ ਤਾਂ ਉਸ ਸਮੇਂ ਅਕਾਲ ਪੁਰਖ ਦਾ ਧੰਨਵਾਦ ਕਰਦਿਆਂ ਸਤਿਗੁਰਾਂ ਨੇ ਇਹ ਸ਼ਬਦ ਉਚਾਰਨ ਕੀਤਾ ਸਤਿਗੁਰ ਸਾਚਾ ਦਈਆ ਭੇਜ ਸੱਚੇ ਸਤਿਗੁਰੂ ਗੁਰੂ ਰਾਮਦਾਸ ਸਾਹਿਬ ਨੇ ਗੁਰੂ ਹਰਗੋਬਿੰਦ ਸਾਹਿਬ ਨੂੰ ਭੇਜ ਦਿੱਤਾ ਬਹੁਤਾ ਸਮਾਂ ਜਿਉਣ ਦਾ ਸੰਯੋਗ ਬਣਿਆ ਕਿਉਂਕਿ ਇੱਕ ਪਹਿਲੇ ਪਾਤਸ਼ਾਹੀ ਤੋਂ ਬਿਨਾਂ ਹੋਰ ਸਭ ਪਾਤਸ਼ਾਹੀਆਂ ਨਾਲੋਂ ਇਹਨਾਂ ਨੇ ਗੁਰਿਆਈ ਗੱਦੀ ਬਹੁਤਾ ਚਿਰ ਮਾਣੀ ਹੈ 32 ਸਾਲ 10 ਮਹੀਨੇ 12 ਦਿਨ ਤੱਕ ਸਤਿਗੁਰੂ ਨੇ ਗੁਰਤਾ ਗੱਦੀ ਤੇ ਬਿਰਾਜਮਾਨ ਰਹੇ ਨੇ ਸਤਿਗੁਰ ਸਾਚਾ ਦਈਆ ਭੇਜ ਉਦਰਾ ਮਾਹੇ ਆਏ ਕੀਆ ਨਿਵਾਸ ਮਾਤਾ ਕੈ ਮਨ ਬਹੁਤ ਵਿਗਾਸ ਜਦ ਤੋਂ ਮਾਤਾ ਗੰਗਾ ਜੀ ਦੇ ਉਦਰਾ ਮਾਹੇ ਆ ਕੇ ਉਦਰ ਵਿੱਚ ਨਿਵਾਸ ਕੀਤਾ ਉਦੋਂ ਤੋਂ ਮਾਤਾ ਗੰਗਾ ਜੀ ਦੇ ਮਨ ਵਿੱਚ ਬਹੁਤ ਹੀ ਖੇੜਾ ਆ ਗਿਆ ਚਿਹਰੇ ਦੀ ਖੁਸ਼ੀ ਦਾ ਪ੍ਰਗਟਾਵਾ ਹੋਣ ਲੱਗ ਪਿਆ ਖੁਸ਼ ਹੋ ਗਏ ਜੰਮਿਆ ਪੂਤ ਭਗਤ ਗੋਬਿੰਦ ਕਾ ਪ੍ਰਗਟਿਆ ਸਮ ਹੈ ਲਿਖਿਆ ਤੁਰਕਾ ਰਹਾਉ ਇਹ ਗੋਬਿੰਦ ਦਾ ਭਗਤ ਪੁੱਤਰ ਜੰਮਿਆ ਸਿੱਖਾਂ ਨੂੰ ਗੋਬਿੰਦ ਦੀ ਭਗਤੀ ਕਰਾਉਣ ਵਾਲਾ ਸਪੁੱਤਰ ਜੰਮਿਆ ਗੁਰਮੁਖਾਂ ਦੇ ਪੁੰਨਾਂ ਕਰਕੇ ਤੇ ਦੁਸ਼ਟਾਂ ਦੇ ਪਾਪਾਂ ਕਰਕੇ ਅਵਤਾਰਾਂ ਦਾ ਸਰੀਰ ਹੁੰਦਾ ਅਵਤਾਰਾਂ ਦੇ ਆਪਣੇ ਪਾਪ ਪੁੰਨ ਕੋਈ ਨਹੀਂ ਹੁੰਦੇ ਇਸ ਕਰਕੇ ਗੁਰਮੁਖਾਂ ਤੇ ਮਨਮੁਖਾਂ ਦੇ ਧੁਰੋਂ ਲੇਖਾਂ ਦੇ ਲਿਖੇ ਅਨੁਸਾਰ ਗੁਰੂ ਹਰਗੋਬਿੰਦ ਸਾਹਿਬ ਜੀ ਸਾਰਿਆਂ ਵਿੱਚ ਪ੍ਰਗਟੇ ਨੇ ਦਸੀ ਮਾਸੀ ਹੁਕਮ ਬਾਲਕ ਜਨਮ ਲਿਆ ਮਿਟਿਆ ਸੋਗ ਮਹਾ ਆਨੰਦ ਥੀਆ ਦਸੀ ਮਾਸੀ ਹੁੰਦਾ 10ਵੇਂ ਮਹੀਨੇ ਵਾਹਿਗੁਰੂ ਦੇ ਹੁਕਮ ਅਨੁਸਾਰ ਬਾਲਕ ਬੱਚੇ ਨੇ ਜਨਮ ਲਿਆ ਪੁੱਤਰ ਦੇ ਨਾ ਹੋਣ ਦਾ ਜਿਹੜਾ ਸੋਗ ਸੀ ਉਹ ਮਿਟ ਗਿਆ ਤੇ ਵੱਡਾ ਆਨੰਦ ਸੁੱਖ ਆ ਕੇ ਪ੍ਰਾਪਤ ਥੀਆ ਤੋਂ ਭਾਵ ਹੋਇਆ ਗੁਰਬਾਣੀ ਸਖੇ ਆਨੰਦ ਗਾਵੈ ਸਾਚੇ ਸਾਹਿਬ ਕੈ ਮਨ ਭਾਵੈ ਲੜਕੇ ਦੇ ਜੰਮਣ ਦੀ ਖੁਸ਼ੀ ਵਿੱਚ ਸਖੀ ਸਹੇਲੀਆਂ ਮਿਲ ਕੇ ਆਨੰਦ ਚਾਅ ਨਾਲ ਗੁਰਬਾਣੀ ਨੂੰ ਗਾਉਂਦੀਆਂ ਨੇ ਆਨੰਦ ਸਾਹਿਬ ਦਾ ਪਾਠ ਪੜ੍ਹਦੀਆਂ ਨੇ ਜੋ ਗੁਰਬਾਣੀ ਸੱਚੇ ਸਾਹਿਬ ਅਕਾਲ ਪੁਰਖ ਦੇ ਮਨ ਨੂੰ ਚੰਗੀ ਲੱਗਦੀ ਹੈ ਵਧੇ ਵੇਲ ਬਹੁ ਪੀੜੀ ਚਾਲੀ ਧਰਮ ਕਲਾ ਹਰ ਬੰਦ ਬਹਾਲੀ ਸੋੜ ਬੰਸ ਰੂਪੀ ਵੇਲ ਬਹੁਤ ਸਾਰੀ ਵਧੀ ਗੁਰਿਆਈ ਗੱਦੀ ਰੂਪੀ ਪੀੜੀ ਚੱਲ ਪਈ ਪਹਿਲਾਂ ਸੀ ਚੌਥੇ ਪਾਤਸ਼ਾਹ ਦੇ ਸਾਹਿਬਜ਼ਾਦੇ ਇਸ ਪ੍ਰਕਾਰ 3 ਫਿਰ 5ਵਿਆਂ ਦੇ ਇੱਕੋ ਹੀ ਹੋਏ ਕਹਿੰਦੇ ਮਹਾਰਾਜ ਜੀ ਇਸ ਤਰ੍ਹਾਂ ਚੰਗਾ ਲੱਗਦਾ ਕਹਿੰਦੇ ਕੋਈ ਨੀ ਵਧੀ ਵੇਲ ਬਹੁ ਪੀੜੀ ਚਾਲੀ ਇਹਨਾਂ ਦੇ 5 ਸਾਹਿਬਜ਼ਾਦੇ ਹੋਣਗੇ ਅੱਗੇ ਇੱਕ ਬੇਟੀ ਹੋਊਗੀ ਫਿਰ ਉਹ ਬੀਬੀ ਵੀਰੋ ਦੇ ਗਾਹਾਂ ਫਿਰ 5 ਪੁੱਤਰ ਹੋਏ ਇਹਨਾਂ ਦੇ ਗਾਹਾਂ ਫਿਰ ਇਸੇ ਪ੍ਰਕਾਰ ਬਾਬਾ ਗੁਰਦਿੱਤਾ ਜੀ ਦੇ ਸਾਹਿਬਜ਼ਾਦੇ ਹੋਏ 2 ਸਤਿਗੁਰੂ ਹਰ ਰਾਏ ਸਾਹਿਬ ਮਹਾਰਾਜ ਧੀਰਮੱਲ ਹੋਣੀ ਬਾਬਾ ਅਟਲ ਰਾਏ ਜੀ ਤਾਂ ਸਰੀਰ ਹੀ ਛੱਡ ਗਏ ਸੀਗੇ ਇਸੇ ਪ੍ਰਕਾਰ ਸੂਰਜਮੱਲ ਅਣੀ ਰਾਏ ਦੀ ਅੱਗੇ ਚੱਲੀ ਕੋਲ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਅੱਗੇ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਗੇ ਉਹਨਾਂ ਦੇ 4 ਸਾਹਿਬਜ਼ਾਦੇ ਫੇਰ ਇਉਂ ਸਾਰੀ ਚੱਲੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੀ ਜੋ ਮੂਰਤੀ ਹੈ ਕਹਿੰਦੇ ਇਹ ਇੱਕ ਧਰਮ ਦੀ ਸ਼ਕਤੀ ਹਰੀ ਨੇ ਬੰਨ ਕੇ ਸਥਿਤ ਕੀਤੀ ਹੈ ਧਰਮ ਦੀ ਕਲਾ ਜੋ ਹਰੀ ਹੈ ਉਸੇ ਦੀ ਮੂਰਤੀ ਹੈ ਗੁਰੂ ਹਰਗੋਬਿੰਦ ਸਾਹਿਬ ਦੀ ਵਿਅਕਤੀ ਬੰਨ ਕੇ ਸਥਿਤ ਕੀਤੀ ਹੈ ਮਨ ਚਿੰਦਿਆ ਸਤਿਗੁਰੂ ਦੇਵਾਇਆ ਭਏ ਅਚਿੰਤ ਏਕ ਲਿਵ ਲਾਇਆ ਸਤਿਗੁਰੂ ਧੰਨ ਗੁਰੂ ਰਾਮਦਾਸ ਸਾਹਿਬ ਨੇ ਬਾਬਾ ਬੁੱਢਾ ਜੀ ਪਾਸੋਂ ਮਾਤਾ ਗੰਗਾ ਜੀ ਨੂੰ ਮਨ ਇੱਛਿਤ ਫਲ ਦਵਾਇਆ ਹੁਣ ਚਿੰਤਾ ਤੋਂ ਰਹਿਤ ਹੋ ਕੇ ਇੱਕ ਪਰਮਾਤਮਾ ਵਿੱਚ ਲਿਵ ਨੂੰ ਲਗਾਇਆ ਜਿਉਂ ਬਾਲਕ ਪਿਤਾ ਉੱਪਰ ਕਰੇ ਬਹੁ ਮਾਣ ਬੁਲਾਇਆ ਬੋਲੇ ਗੁਰ ਕੈ ਭਾਣ ਜਿਵੇਂ ਬੱਚਾ ਆਪਣੇ ਪਿਤਾ ਦੇ ਉੱਪਰ ਬਹੁਤ ਮਾਣ ਕਰਦਾ ਉਹ ਮੇਰੇ ਪਿਤਾ ਜੀ ਹੈ ਉਹ ਬੜੇ ਮਾਣ ਨਾਲ ਬੋਲਦਾ
ਤੇ ਮੈਂ ਕਹਿੰਦੇ ਮੈਂ ਸ੍ਰੀ ਗੁਰੂ ਰਾਮਦਾਸ ਸਾਹਿਬ ਦੇ ਉੱਤੇ ਬਹੁਤ ਮਾਣ ਰੱਖਦਾ, ਗੁਰਾਂ ਦੇ ਬਾਣੀ ਅਨੁਸਾਰ ਉਹਨਾਂ ਦਾ ਬੁਲਾਇਆ ਹੋਇਆ ਬੋਲਦਾ। ਗੁੱਜੀ ਛੰਨੀ ਨਾਹੀ ਬਾਤ, ਗੁਰ ਨਾਨਕ ਤੁੱਠਾ ਕਿੰਨੀ ਦਾਤ। ਇਹ ਗੱਲ ਕੋਈ ਲੁਕੀ ਛਿਪੀ ਨਹੀਂ ਹੈ। ਧੰਨ ਗੁਰੂ ਰਾਮਦਾਸ ਸਾਹਿਬ ਨੇ ਤੁੱਠਾ ਪ੍ਰਸੰਨ ਹੋ ਕੇ ਪੁੱਤਰ ਦੀ ਦਾਤ ਦੇਣਾ ਕੀਤੀ ਹੈ। ਹੁਣ ਹੈਗਾ ਬ੍ਰਹਮ ਗਿਆਨ ਰੂਪੀ ਪੁੱਤਰ ਅੰਤਰੀਵਰਥ। ਦੂਜੇ ਭਾਵ ਚ ਕਹਿੰਦੇ ਨੇ ਜਗਿਆਸੂ ਮਹਾਤਮਾ ਦੇ ਵਿਚਾਰ ਦੁਆਰਾ ਗੁਰੂ ਮਹਾਰਾਜ ਕਥਨ ਕਰਦੇ ਹਨ। ਸੋ ਇਸ ਪ੍ਰਕਾਰ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਇਹ ਜਿਹੜਾ ਅੰਤਰੀ ਭਾਵ ਅਰਥ ਹੈ, ਇਹ ਆਪਾਂ ਹੁਣ ਸ਼ਾਮ ਦੀ ਕਥਾ ਦੇ ਵਿੱਚ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਨਗੇ, ਸ਼ਰਵਣ ਕਰਾਂਗੇ। ਜਿਸ ਪ੍ਰਕਾਰ ਮਹਾਰਾਜ ਨੇ ਕਿਰਪਾ ਕੀਤੀ ਹੈ, ਸਤਿਗੁਰੂ ਆਪ ਹੀ ਕਥਾ ਕਰਾਉਣ ਵਾਲੇ ਹੈ, ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ। ਸੋ ਇਸ ਪ੍ਰਕਾਰ ਆਪਾਂ ਸਾਰੀਆਂ ਪੰਕਤੀਆਂ ਦੇ ਜਿਹੜੇ ਅਰਥ ਨੇ ਉਹ ਬੇਸਿਕ ਰੂਪ ਦੇ ਵਿੱਚ ਸ਼ਰਵਣ ਕਰਦੇ ਹਾਂ, ਤਾਂ ਇਹਦੇ ਤੋਂ ਅੱਗੇ ਸਾਰੀ ਕਥਾ ਬਣਦੀ। ਫਿਰ ਇੱਕ ਸ਼ਬਦ ਦਾ ਵਿਆਖਿਆ, ਭਾਵੇਂ ਆਪਾਂ ਕਈ ਵਾਰ ਤਾਂ ਅਸੀਂ ਇੱਕ ਪੰਕਤੀ ਦੀ ਵਿਆਖਿਆ ਹੀ ਦੋ ਦੋ ਘੰਟੇ ਹੋ ਜਾਂਦੀ ਹੈ, ਪਰ ਵਿਆਖਿਆ ਵਾਲੇ ਪਾਸੇ ਇਸ ਕਰਕੇ ਨਹੀਂ ਚੱਲੇ ਕਿਉਂਕਿ ਕਥਾ ਦਾ ਰੂਪ ਬਹੁਤ ਵੱਡਾ ਵੱਧ ਜਾਣਾ। ਬਾਅਦ ਵਿੱਚ ਵਿਆਖਿਆ ਹੋ ਸਕਦੀ ਹੈ, ਪਰ ਹੁਣ ਲੜੀਵਾਰ ਕਥਾ ਵਿੱਚ ਆਪਾਂ ਬੜੇ ਆਨੰਦ ਦੇ ਨਾਲ ਸੋ ਮੂਲ ਰੂਪ ਦੇ ਵਿੱਚ ਅਰਥ ਸ਼ਰਵਣ ਕਰ ਰਹੇ ਹਾਂ। ਸਤਿਗੁਰੂ ਕਿਰਪਾ ਕਰਨ, ਇਹ ਇੰਨਾ ਆਨੰਦ ਆਵੇਗਾ ਬਾਅਦ ਵਿੱਚ ਜਿਨ੍ਹਾਂ ਨੇ ਸਹਿਜ ਪਾਠ ਵੀ ਕਰਨਾ, ਕਥਾ ਸਹਿਜ ਪਾਠ ਵੀ ਹੋ ਸਕਦਾ ਬਾਅਦ ਦੇ ਵਿੱਚ, ਔਰ ਸੰਥਿਆ ਵੀ ਨਾਲ ਨਾਲ ਹੋ ਸਕਦੀ ਆ, ਬਹਿ ਕੇ ਕਿਤੇ ਪੜ੍ਹੇ ਤਾਂ ਅਰਥਾਂ ਦਾ ਗਿਆਨ ਵੀ ਹੋ ਸਕਦਾ ਪੋਥੀ ਨਾਲ ਪ੍ਰਕਾਸ਼ ਕਰਕੇ। ਜੇ ਕਿਸੇ ਨੇ ਕਥਾਵਾਚਕ ਵੀ ਬਣਨਾ ਹੋਵੇ ਉਹ ਵੀ ਬਣ ਸਕਦਾ ਇਹਦੇ ਨਾਲ, ਕਿਉਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਆ ਪਾਵਨ ਪਵਿੱਤਰ ਉਪਦੇਸ਼ ਦੀ। ਵਾਹਿਗੁਰੂ ਵਾਹਿਗੁਰੂ।